वाहिगुरु जी का खालसा, वाहिगुरु जी की फतेह। गुरु प्यारे हो, गुरु के बहुत ही प्यारे कीर्तनीय भाई हरजिंदर सिंह जी, जिन्हां दा रस भिन्ना कीर्तन सुन हर कोई मन मोहित हो जाता है, वह अज संगत दे नाल सांझा कर रहे ने अपने 40 साल दा सफर। किद्दां 1980 विच इन्हां दा जत्था बनिया, किद्दां कीर्तन दीआं सेवावां इन्हां नूं निभाण दे मौके मिले, अते की इन्हां 40 सालां विच उताव चढ़ाव इन्हां ने वेखे चले। वाहिगुरू जी का खालसा, वाहिगुरू जी की फतेह। मैं अज विशेष करके आप संगतां दे सन्मुख होया हाँ जी। मैं ये दसन दा यतन करना तुहानू कि अज दास नू आप संगत दी कीर्तन राही सेवा करदे नू 40 साल हो गए। 7 मई 1980 नू श्रीनगर गुरद्वारा सिंह सभा अमीरा कदल लाल चौंक विखे दासरिया ने कीर्तन की सेवा आरंभ की, और इस जिंदगी का वो मैं समझदा हाँ कीर्तन की दुनिया में पहला दिन से उदों तो लैके अज तक आप संगत का प्यार माणिया, आप दियां असीसां माणियां, आपने ढेर सारी मुहब्बत की, साहिब की कीर्ति का सदका, कीर्तन का सदका। तो मैं आपनू थोड़ा जा विस्थार दे नाल दसांगा। 5 मई 1980 नू मैं, मेरा छोटा वीर भाई मनिंदर सिंह और सचखंड श्री हरिमंदर साहिब के हजूरी कीर्तनी भाई साहब भाई हरनाम सिंह जी, तिन्हां ने जथा बनाया, श्रीनगर पहुँच गए। बड़े ही प्यारे कीर्तनी सचखंड श्री हरिमंदर साहिब के, अपने समय के वो बड़े नामवर कीर्तनीय हुए हैं, भाई साहब भाई गुरमेल सिंह जी। मैं अक्सर स्टेजा ते मैं दसदा रहिंदा हाँ, उन्होंने मैनू श्रीनगर भेजिया सी, उन्होंने सिफारिश ते मैनू श्रीनगर विखे कीर्तन की सेवा मिली। और मैं भाई साहब भाई गुरमेल सिंह जी, वो भी सचखंड श्री हरिमंदर साहिब के सबका हजूरी कीर्तनीय हैं, उन्हों का भी ना कदे नहीं भुल सकता, क्योंकि उन्होंने ही मैनू भाई गुरमेल सिंह रंग भेजिया। तो दोनों कीर्तनियों का मेरी जिंदगी दे विच बहुत वड्डा एहसान है, मैं उन्हों का रोम रोम तो ऋणी हाँ। उन्हों का जब तक सवास है तद तक धनवादी रहांगा, उन्हों का मेरे ते कर्जा है जी। तो इस तरह सी श्रीनगर तो कीर्तन शुरू कीता, और करीबन 2 साल असी उत्थे रहे। 2 सालों बाद असी पंजाब विच वापस लुधियाने आ गए। लुधियाने गुरद्वारा सब्जी मंडी जां मास्टर तारा सिंह कॉलेज, उहदे विच गुरद्वारा है, उस इलाके का नाम सब्जी मंडी चौंक है, उत्थे पहला सब्जी मंडी हुंदी सी, इस करके उसकी मशहूरी इसे करके सी। गुरद्वारे का नाम भी श्री गुरु सिंह सभा सब्जी मंडी रखिया सी। उत्थे असीं सेवा कीती, 4 साल कीर्तन किया। इन्हां 4 सालों के साड़ी जिहड़ी पंजाब दे विच ते जां पंजाब तों बाहर संगत जिहड़ी रहिंदी, उस दे नाल थोड़ी थोड़ी साड़ी जान पहचान हो गई। असी श्रीनगर जदों असी गए सीगे, बिल्कुल ही उमरां भी छोटियां सी, एक असी
ਪਿੰਡ ਦੇ ਰਹਿਣ ਵਾਲੇ ਸਾਂ, ਸਾਨੂੰ ਕੋਈ ਬਹੁਤਾ ਰਹਿਣ ਸਹਿਣ ਵੀ ਸਾਨੂੰ ਨਹੀਂ ਸੀ ਆਉਂਦਾ। ਸ਼ਹਿਰਾਂ ਵਿੱਚ ਕਿਵੇਂ ਰਹੀਦਾ ਜਾਂ ਲੋਕਾਂ ਵਿੱਚ ਕਿਵੇਂ ਵਿਚਰੀਦਾ, ਔਰ ਜਿਵੇਂ ਹੁੰਦਾ ਸਿੱਧਾ ਸਾਦਾ ਜਿਹਾ ਪਿੰਡਾਂ ਵਾਲਿਆਂ ਦਾ ਜੀਵਨ ਹੁੰਦਾ, ਸ਼ਹਿਰੀਆਂ ਦਾ ਜੀਵਨ ਕੁਛ ਹੋਰ ਹੁੰਦਾ। ਤੋ ਅਸੀਂ ਸ਼੍ਰੀਨਗਰ ਰਹਿ ਕੇ ਬੜਾ ਕੁਝ ਸਿੱਖਿਆ, ਸਾਨੂੰ ਸੰਗਤ ਨੇ ਬਹੁਤ ਕੁਝ ਸਿਖਾਇਆ, ਔਰ ਸੰਗਤ ਨੇ ਸਾਨੂੰ ਬੜਾ ਪਿਆਰ ਦਿੱਤਾ, ਔਰ ਉਹ ਸਾਡਾ ਜ਼ਿੰਦਗੀ ਦਾ ਆਧਾਰ ਬਣ ਗਿਆ ਸੀ ਕਿ ਸ਼ਹਿਰੀ ਸੰਗਤ ਦੇ ਨਾਲ ਕਿਵੇਂ ਵਿਚਰਨਾ ਹੈ। ਤੋ ਜਦੋਂ ਅਸੀਂ ਲੁਧਿਆਣੇ ਆਏ ਤਾਂ ਸਾਨੂੰ ਕੋਈ ਬਹੁਤੀ ਮੁਸ਼ਕਲ ਆਈ ਨਹੀਂ, ਸੰਗਤ ਦੇ ਨਾਲ ਬਹੁਤ ਪਿਆਰ ਹੋ ਗਿਆ, ਸੰਗਤ ਨੇ ਬੜਾ ਪਿਆਰ ਕੀਤਾ। 4 ਸਾਲ ਅਸੀਂ ਗੁਰਦੁਆਰਾ ਸਬਜ਼ੀ ਮੰਡੀ ਸੇਵਾ ਕੀਤੀ। ਇੰਨੇ ਸਮੇਂ ਦੇ ਵਿੱਚ ਅਸੀਂ ਕੈਸਟ ਵੀ ਰਿਕਾਰਡ ਕਰਾ ਦਿੱਤੀ, ਸਭ ਦੇਸ ਪਰਾਇਆ, ਔਰ ਵਾਟਾਂ ਲੰਮੀਆਂ ਰਸਤਾ ਪਹਾੜ ਦਾ। ਤੋ ਸੰਗਤ ਦੇ ਵਿੱਚ ਥੋੜ੍ਹਾ ਥੋੜ੍ਹਾ ਹੋਰ ਜਾਣ ਪਹਿਚਾਣ ਹੋ ਗਈ, ਹੋਰ ਪਿਆਰ ਵੱਧ ਗਿਆ। 4 ਸਾਲ ਦੀ ਸੇਵਾ ਤੋਂ ਬਾਅਦ ਸਬਜ਼ੀ ਮੰਡੀ ਨੂੰ ਅਸੀਂ ਛੱਡ ਕੇ ਗੁਰਦੁਆਰਾ ਕਲਗੀਧਰ ਲੁਧਿਆਣੇ ਵਿਖੇ, ਜੋ ਸ਼ਹਿਰ ਦਾ ਕੇਂਦਰੀ ਸਥਾਨ ਹੈ, ਉਹਨਾਂ ਦਿਨਾਂ ਦੇ ਵਿੱਚ ਇੰਝ ਮੰਨਿਆ ਜਾਂਦਾ ਸੀ ਕਿ ਜਿਹੜਾ ਰਾਗੀ ਜਥਾ ਕਲਗੀਧਰ ਗੁਰਦੁਆਰੇ ਸੇਵਾ ਕਰ ਲਵੇ, ਕੀਰਤਨ ਕਰ ਲਏ, ਉਹ ਸਮਝੇ ਕਿ ਉਸਨੂੰ ਇੱਕ ਟਕਸਾਲ ਮਿਲ ਗਈ, ਔਰ ਉਸਨੇ ਟਕਸਾਲ ਦੇ ਵਿੱਚੋਂ ਇੱਕ ਬਹੁਤ ਵੱਡੀ ਸਿੱਖਿਆ ਲੈ ਲਈ। ਕਿਉਂਕਿ ਕਲਗੀਧਰ ਗੁਰਦੁਆਰੇ ਦੀ ਜੋ ਸੰਗਤ ਸੀ ਬੜੀ ਸੂਝਵਾਨ ਸੀ, ਬੜੇ ਲੋਕ ਬਾਣੀ ਨਾਲ ਪਿਆਰ ਕਰਨ ਵਾਲੇ, ਬਾਣੀ ਨੂੰ ਸਮਝਣ ਵਾਲੇ ਲੋਕ ਆਉਂਦੇ ਸਨ। ਮੈਂ ਇਹ ਨਹੀਂ ਕਹਿੰਦਾ ਕਿ ਬਾਕੀ ਗੁਰਦੁਆਰਿਆਂ ਵਿੱਚ ਸਮਝਣ ਵਾਲੇ ਨਹੀਂ ਆਉਂਦੇ, ਪਰ ਉਸ ਸਟੇਜ ਦਾ ਇਸ ਤਰ੍ਹਾਂ ਦਾ ਕੁਛ ਮਾਹੌਲ ਬਣਿਆ ਹੋਇਆ ਸੀ। ਮੈਂ ਦੇਖਿਆ ਕਥਾਵਾਚਕ ਜਦੋਂ ਕਥਾ ਕਰਦੇ ਸਨ ਤਾਂ ਸੰਗਤ ਕਾਪੀਆਂ ਲੈ ਕੇ ਬੈਠਦੀ ਸੀ, ਔਰ ਕਥਾਵਾਚਕ ਦੀ ਕਥਾ ਨੂੰ ਨੋਟ ਕਰਦੇ ਸਨ। ਤੋ ਸਾਨੂੰ ਸੰਗਤ ਨੇ ਬਾਣੀ ਪੜ੍ਹਨੀ ਸਿਖਾਈ, ਸਾਨੂੰ ਸੰਗਤ ਨੇ ਬੇਸ਼ੱਕ ਅਸੀਂ ਥੋੜ੍ਹਾ ਬਹੁਤਾ ਕੀਰਤਨ ਸਿੱਖਿਆ ਸੀ, ਪਰ ਜਿਵੇਂ ਕਹਿੰਦੇ ਨਾ ਕਿ ਥਿਊਰੀ ਜਿੰਨੀ ਮਰਜ਼ੀ ਪੜ੍ਹ ਲਓ, ਜਦ ਤੱਕ ਤੁਹਾਡਾ ਪ੍ਰੈਕਟੀਕਲ ਨਹੀਂ ਹੁੰਦਾ ਤਦ ਤੱਕ ਤੁਸੀਂ ਸਮਝੋ ਕੁਛ ਵੀ ਨਹੀਂ ਸਿੱਖਿਆ। ਤੋ ਸਾਨੂੰ ਬਹੁਤ ਜ਼ਿਆਦਾ ਬਹੁਤ ਕੁਛ ਕਲਗੀਧਰ ਗੁਰਦੁਆਰਾ ਸਿੰਘ ਸਭਾ ਦੀ ਸੰਗਤ ਨੇ ਸਿਖਾਇਆ। ਤੋ 3 ਸਾਲ ਅਸੀਂ ਉੱਥੇ ਸੇਵਾ ਕੀਤੀ, ਫਿਰ ਕੁਝ ਕੈਸਟਾਂ ਰਿਕਾਰਡ ਹੋ ਗਈਆਂ, ਤੋ ਪ੍ਰੋਗਰਾਮ ਬਹੁਤ ਮਿਲਣ ਲੱਗ ਪਏ, ਫਿਰ ਅਸੀਂ ਬਾਹਰ ਅੰਦਰ ਜਾਣਾ ਸ਼ੁਰੂ ਕਰ ਦਿੱਤਾ ਪ੍ਰੋਗਰਾਮਾਂ 'ਤੇ। ਪ੍ਰੋਗਰਾਮਾਂ ਦੇ ਵਿੱਚ ਰੁਝੇਵਾਂ ਵੱਧ ਗਿਆ। ਤੋ ਮੈਂ ਇੱਕ ਦਿਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਸਾਡੇ ਬਜ਼ੁਰਗ ਬੜੇ ਸਿਆਣੇ ਸਨ, ਬੜੇ ਸੁਲਝੇ ਹੋਏ ਸਨ, ਬੜਾ ਲੰਬਾ ਸਮਾਂ ਉਹਨਾਂ ਨੇ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਪ੍ਰਧਾਨਗੀ ਕੀਤੀ, ਭਾਈ ਗੁਰਚਰਨ ਸਿੰਘ ਜੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਮੈਂ ਤਾਂ ਤੁਸੀਂ ਮੈਨੂੰ ਸੰਗਤ ਦੀ ਸੇਵਾ ਕਰਨ ਵਾਸਤੇ ਰੱਖਿਆ, ਤਾਂ ਅਸੀਂ ਤਾਂ ਸੇਵਾ ਕਰ ਨਹੀਂ ਰਹੇ, ਤਾਂ ਜ਼ਿਆਦਾ ਬਾਹਰ ਰਹਿੰਦੇ ਹਾਂ। ਅਤੇ ਉਹ ਕਹਿਣ ਲੱਗੇ ਫਿਰ ਜਿਵੇਂ ਤੁਸੀਂ ਕਰਨੀ ਹੈ ਕਰ ਲਓ। ਅਸੀਂ ਕਿਹਾ ਜੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਛੱਡ ਦਈਏ, ਡਿਊਟੀ ਛੱਡ ਦਈਏ। ਤੋ ਇਸ ਤਰ੍ਹਾਂ ਅਸੀਂ ਡਿਊਟੀ ਛੱਡ ਦਿੱਤੀ। ਪ੍ਰਧਾਨ ਸਾਹਿਬ ਨੇ ਸਾਨੂੰ ਬੜੇ ਸਤਿਕਾਰ ਦੇ ਨਾਲ, ਸੰਗਤ ਦੇ ਵਿੱਚ ਸਨਮਾਨ ਦੇ ਕੇ, ਸਰੂਪਾ ਦੇ ਕੇ ਸਾਨੂੰ ਉੱਥੋਂ ਤੋਰਿਆ, ਔਰ ਨਾਲ ਇੱਕ ਸਾਨੂੰ ਹਦਾਇਤ ਵੀ ਕੀਤੀ ਕਿ ਇਸ ਸਟੇਜ 'ਤੇ ਤੁਸੀਂ ਇੰਝ ਸਮਝਣਾ ਕਿ ਤੁਸੀਂ ਅੱਜ ਵੀ ਸੇਵਾ ਕਰਦੇ ਹੋ, ਆਪਣੇ ਆਪ ਨੂੰ ਕਦੇ ਵੀ ਇਹ ਨਹੀਂ ਸਮਝਣਾ ਕਿ ਤੁਸੀਂ ਸੇਵਾ ਛੱਡ ਦਿੱਤੀ। ਤੋ ਅੱਜ ਤੱਕ ਮੈਨੂੰ ਉੱਥੇ ਮਾਣ ਮਿਲਦਾ ਹੈ। ਤੋ ਇਸ ਤਰ੍ਹਾਂ ਮੇਰੀ ਆਰੰਭ ਦੀ ਜ਼ਿੰਦਗੀ, ਤਕਰੀਬਨ 9 ਸਾਲ ਅਸੀਂ ਕੀਰਤਨ ਦੀ ਸੇਵਾ ਕੀਤੀ ਬਕਾਇਦਾ ਡਿਊਟੀ ਦੇ ਤੌਰ 'ਤੇ। ਉਸ ਤੋਂ ਬਾਅਦ ਫਿਰ ਪ੍ਰੋਗਰਾਮਾਂ ਦੇ ਵਿੱਚ, ਰੁਝੇਵਿਆਂ ਦੇ ਵਿੱਚ ਅਸੀਂ ਹੋਰ ਜ਼ਿਆਦਾ ਰੁੱਝ ਗਏ। ਤੋ ਮੈਂ ਤੁਹਾਡੇ ਨਾਲ ਸਮੇਂ ਸਮੇਂ ਸਿਰ ਆਪਣੀ ਜੋ ਜ਼ਿੰਦਗੀ ਦੇ ਤਜ਼ਰਬੇ ਹਨ ਉਹ ਸਾਂਝੇ ਕਰਦਾ ਰਹਾਂਗਾ। ਮੈਂ ਬਹੁਤੀ ਲੰਬੀ ਗੱਲ ਨਹੀਂ ਅੱਜ ਕਰਾਂਗਾ, ਸਿਰਫ ਮੈਂ ਅੱਜ ਇੰਨਾ ਹੀ ਦੱਸਣਾ ਸੀ ਕਿ 7 ਮਈ ਨੂੰ ਅੱਜ ਸਾਨੂੰ ਪੂਰੇ 40 ਸਾਲ ਹੋ ਗਏ ਕੀਰਤਨ ਆਰੰਭ ਕੀਤੇ ਨੂੰ।
ਤੋ ਇਹਨਾਂ 40 ਸਾਲਾਂ ਦੇ ਵਿੱਚ ਆਪਨੇ ਬਹੁਤ ਪਿਆਰ ਦਿੱਤਾ ਔਰ ਇੱਕ ਕਿਉਂਕਿ ਗਰੀਬ ਘਰ ਦੇ ਵਿੱਚੋਂ ਨਿਕਲੇ ਸਾਂ ਜ਼ਿੰਦਗੀ ਬੜੀ ਉਦਾਸ ਸੀ ਆਪਨੇ ਉਹ ਉਦਾਸੀ ਦੂਰ ਕੀਤੀ ਜੀਵਨ ਦੀਆਂ ਲੋੜਾਂ ਪੂਰੀਆਂ ਕੀਤੀਆਂ ਆਪਨੇ ਗੁਜਰਾਨ ਲਈ ਮਾਇਆ ਦਿੱਤੀ ਜੀਵਨ ਦੇ ਸਾਰੇ ਸੁੱਖ ਦਿੱਤੇ ਢੇਰ ਸਾਰਾ ਤੁਸੀਂ ਪਿਆਰ ਦਿੱਤਾ ਔਰ ਮੈਨੂੰ ਕਦੇ ਵੀ ਨਹੀਂ ਲੱਗਿਆ ਕਿ ਮੈਨੂੰ ਤੁਸੀਂ ਉਦੋਂ ਜ਼ਿਆਦਾ ਪਿਆਰ ਕਰਦੇ ਸੀ ਅੱਜ ਨਹੀਂ ਕਰਦੇ ਮੈਂ ਜ਼ਿੰਦਗੀ ਦੇ ਇੱਕ ਅਹਿਮ ਮੋੜ 'ਤੇ ਹਾਂ ਉਸ ਵੇਲੇ ਮੈਂ 22 ਸਾਲ ਦਾ ਸੀ 40 ਸਾਲ ਹੋ ਗਏ 62 ਸਾਲ ਦਾ ਮੈਂ ਹੋ ਗਿਆ ਅਤੇ ਔਰ ਮੈਨੂੰ 62 ਸਾਲ ਦੀ ਜ਼ਿੰਦਗੀ ਦੇ ਵਿੱਚ ਅੱਜ ਵੀ ਮੈਨੂੰ ਤੁਸੀਂ ਉਨਾ ਹੀ ਪਿਆਰ ਦੇ ਰਹੇ ਹੋ ਤੋ ਮੈਂ ਸਾਰੀਆਂ ਸੰਗਤਾਂ ਦਾ ਇਹ 40 ਸਾਲ ਦਾ ਜੋ ਤੁਸੀਂ ਪਿਆਰ ਦਿੱਤਾ ਹੈ ਇਹਦਾ ਮੈਂ ਧੰਨਵਾਦ ਕਰਨ ਵਾਸਤੇ ਤੁਹਾਡੇ ਸਾਹਮਣੇ ਆਇਆ ਹਾਂ ਤੋ ਮੈਂ ਕੁਝ ਆਪ ਜੀ ਨੂੰ ਆਪਣੇ ਰਾਗੀ ਜਥੇ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਮੇਰਾ ਛੋਟਾ ਵੀਰ ਭਾਈ ਮਨਿੰਦਰ ਸਿੰਘ ਅਸੀਂ 1980 ਵਿੱਚ ਕੀਰਤਨ ਸ਼ੁਰੂ ਕੀਤਾ ਔਰ 2000 ਦੇ ਵਿੱਚ ਉਹ ਮੇਰੇ ਨਾਲ ਅਲੱਗ ਹੋ ਗਿਆ ਇਹ ਸਮਾਂ ਬਦਲਦਾ ਨਾ ਜੀ ਸਮੇਂ ਦੇ ਨਾਲ ਹੋ ਜਾਂਦਾ ਸਭ ਕੁਛ ਤੋ ਉਸ ਤੋਂ ਪਹਿਲਾਂ ਭਾਈ ਹਰਨਾਮ ਸਿੰਘ ਜੀ 1987 ਦੇ ਵਿੱਚ ਉਹਨਾਂ ਦੀ ਇਹ ਜੋ ਤਬਲਾ ਵਜਾਉਣ ਵਾਲੀ ਮੇਨ ਉਂਗਲ ਹੁੰਦੀ ਹੈ ਇਸ ਵਿੱਚ ਨੁਕਸ ਪੈ ਗਿਆ ਕਿਉਂਕਿ ਭਾਈ ਹਰਨਾਮ ਸਿੰਘ ਜੀ ਮੇਰੇ ਨਾਲ ਤਬਲਾ ਵਜਾਉਂਦੇ ਸਨ ਤਾਂ 1987 ਵਿੱਚ ਮੇਰੇ ਨਾਲ ਅਲੱਗ ਹੋ ਗਏ ਮਜਬੂਰੀ 'ਚ ਹੋ ਗਏ ਅਲੱਗ 2000 ਵਿੱਚ ਮਨਿੰਦਰ ਸਿੰਘ ਜੀ ਮੇਰੇ ਨਾਲ ਅਲੱਗ ਹੋ ਗਏ ਤੋ ਭਾਈ ਹਰਨਾਮ ਸਿੰਘ ਦੀ ਜਗ੍ਹਾ 'ਤੇ ਭਾਈ ਜਤਿੰਦਰਪਾਲ ਸਿੰਘ ਜੀ ਜਿਸ ਨੂੰ ਮੈਂ ਪਾਲ ਕਹਿੰਦਾ ਸੀਗਾ ਪਿਆਰ ਦੇ ਨਾਲ ਮੈਂ ਹੀ ਉਸਦਾ ਨਾਮ ਪਾਲ ਰੱਖਿਆ ਸੀ ਕਈ ਲੋਕ ਉਸਨੂੰ ਜਤਿੰਦਰਪਾਲ ਪੂਰੇ ਨਾਮ ਨਾਲ ਜਾਣਦੇ ਕਈ ਜੇ ਪੀ ਸਿੰਘ ਦੇ ਨਾਮ ਨਾਲ ਜਾਣਦੇ ਪਰਿਵਾਰਕ ਨਾਂ ਜਿਹੜਾ ਛੋਟਾ ਨਾਂ ਸੀ ਉਹ ਮਿੰਟੂ ਸੀ ਪਰ ਮੈਂ ਉਸਦਾ ਨਾਮ ਪਾਲ ਰੱਖਿਆ ਔਰ ਪਾਲ ਦਾ ਨਾਂ ਹੀ ਸੰਗਤਾਂ ਦੇ ਵਿੱਚ ਬੜਾ ਪਾਪੂਲਰ ਹੋ ਗਿਆ ਤੋ 20 ਸਾਲ ਮੇਰੇ ਨਾਲ ਪਾਲ ਨੇ ਸੇਵਾ ਕੀਤੀ ਮੈਂ ਪਾਲ ਦਾ ਵੀ ਧੰਨਵਾਦ ਕਰਦਾ ਵੀਰ ਮਨਿੰਦਰ ਸਿੰਘ ਦਾ ਵੀ ਧੰਨਵਾਦ ਕਰਦਾ ਭਾਈ ਹਰਨਾਮ ਸਿੰਘ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬਹੁਤ ਵੱਡਾ ਸਾਥ ਦਿੱਤਾ ਔਰ ਮੈਂ ਭਾਈ ਮਨਿੰਦਰ ਸਿੰਘ ਦਾ ਤਾਂ ਕਿਉਂਕਿ ਮੇਰਾ ਛੋਟਾ ਭਾਈ ਹੈ ਔਰ ਮੇਰੇ ਜੋ ਵੀ ਕੀਰਤਨ ਦੀਆਂ ਮੈਂ ਰੀਤਾਂ ਗਾਉਂਦਾ ਹਾਂ ਉਹਦੇ ਵਿੱਚ ਮਨਿੰਦਰ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ ਮੈਂ ਇਹ ਕਹਾਂਗਾ ਕਿ ਰੀਤਾਂ ਹੀ ਜ਼ਿਆਦਾ ਮਨਿੰਦਰ ਸਿੰਘ ਜੀ ਬਣਾਉਂਦੇ ਸਨ ਮੈਂ ਤਾਂ ਵਿੱਚ ਸਹਿਯੋਗੀ ਹੋਣ ਕਰਕੇ ਔਰ ਜਥੇਦਾਰ ਹੋਣ ਕਰਕੇ ਵਿੱਚ ਬੈਠ ਕੇ ਗਾਉਂਦਾ ਸੀ ਤੋ ਇਸ ਤਰ੍ਹਾਂ ਅਸੀਂ 20 ਸਾਲ ਜ਼ਿੰਦਗੀ ਦਾ ਇੱਕ ਲੰਬਾ ਸਮਾਂ ਬਤੀਤ ਕੀਤਾ ਉਸ ਤੋਂ ਬਾਅਦ ਮੇਰੇ ਨਾਲ ਭਾਈ ਮੁਖਤਾਰ ਸਿੰਘ ਜੀ ਆਏ ਜਿਹੜੇ ਅਮਰੀਕਾ ਵਿੱਚ ਰਹਿੰਦੇ ਹਨ ਉਹਨਾਂ ਨੇ ਵੀ ਮੇਰੇ ਨਾਲ 4-5 ਸਾਲ ਸਾਥ ਦਿੱਤਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਉਹਨਾਂ ਤੋਂ ਬਾਅਦ ਫਿਰ ਭਾਈ ਗਗਨਦੀਪ ਸਿੰਘ ਜੀ ਮੇਰੇ ਨਾਲ ਆਏ ਗਗਨਦੀਪ ਸਿੰਘ ਨੇ ਵੀ 5-6 ਸਾਲ ਮੇਰੇ ਨਾਲ ਸੇਵਾ ਕੀਤੀ ਪਾਲ ਦੇ ਹਟ ਜਾਣ ਤੋਂ ਬਾਅਦ ਫਿਰ ਮੇਰੇ ਨਾਲ ਗੁਰਿੰਦਰਪਾਲ ਸਿੰਘ ਆਇਆ ਜੋ ਅੱਜ ਕੱਲ੍ਹ ਮੇਰੇ ਨਾਲ ਤਬਲਾ ਵਜਾ ਰਹੇ ਹਨ ਔਰ 2007-08 ਦੇ ਵਿੱਚ ਉਹ ਮੇਰੇ ਨਾਲ ਆਏ ਸੀਗੇ ਨਿਰੰਤਰ ਮੇਰੇ ਨਾਲ ਅੱਜ ਤੱਕ ਤਬਲਾ ਵਜਾ ਰਹੇ ਹਨ ਔਰ ਗਗਨਦੀਪ ਸਿੰਘ ਮੇਰੇ ਨਾਲ 2011 ਤੱਕ ਰਹੇ ਔਰ ਗਗਨਦੀਪ ਸਿੰਘ ਨੇ ਮੈਨੂੰ ਬਹੁਤ ਸਾਥ ਦਿੱਤਾ ਔਰ ਬੜਾ ਕਿਉਂਕਿ ਭਾਈ ਮਨਿੰਦਰ ਸਿੰਘ ਤੋਂ ਬਾਅਦ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੈਨੂੰ ਕੋਈ ਉਸ ਤਰ੍ਹਾਂ ਦਾ ਕੋਈ ਕਮੀ ਪੂਰੀ ਕਰਨ ਵਾਲਾ ਸਿੰਘ ਨਹੀਂ ਮਿਲੇਗਾ ਪਰ ਭਾਈ ਮੁਖਤਾਰ ਸਿੰਘ ਜੀ ਅਤੇ ਭਾਈ ਗਗਨਦੀਪ ਸਿੰਘ ਜੀ ਉਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਬੇਸ਼ੱਕ ਭਾਈ ਮਨਿੰਦਰ ਸਿੰਘ ਦਾ ਤਾਂ ਕੋਈ ਜਗ੍ਹਾ ਲੈ ਹੀ ਨਹੀਂ ਸਕਦਾ ਕਿਉਂਕਿ ਅਸੀਂ ਦੋਨੇ ਭਰਾ ਵੀ ਸੀ ਸਾਡੀ ਟੋਨ ਮਿਲਦੀ ਸੀ ਸਾਡਾ ਜਿਹੜਾ ਆਪਸ ਵਿੱਚ ਵਿਚਾਰ ਸੀਗੇ ਉਹ ਬੜੇ ਸਾਂਝੇ ਸੀ ਇੱਥੋਂ ਤੱਕ ਹੁੰਦਾ ਸੀ ਕਿ ਅਸੀਂ ਜੇ ਮੈਂ ਭੁੱਲ ਜਾਣਾ ਤਾਂ ਮਨਿੰਦਰ ਸਿੰਘ ਨੇ ਵੀ ਸ਼ਬਦ ਭੁੱਲ ਜਾਣਾ ਜੇ ਮੈਨੂੰ ਯਾਦ ਆ ਗਿਆ ਤਾਂ ਮਨਿੰਦਰ ਸਿੰਘ ਨੇ ਵੀ ਯਾਦ ਰਹਿਣਾ ਇਹ ਸਾਡੀ ਮਿਲਤ ਹੋ ਗਈ ਸੀ ਇਸ ਤਰ੍ਹਾਂ ਦੀ ਤਾਂ ਉਹ ਕਮੀ ਤਾਂ ਨਹੀਂ ਪੂਰੀ ਹੋ ਸਕਦੀ ਸੀ ਪਰ ਮੈਨੂੰ ਭਾਈ ਮੁਖਤਾਰ ਸਿੰਘ ਨੇ ਅਤੇ ਭਾਈ ਗਗਨਦੀਪ ਸਿੰਘ ਨੇ ਬਹੁਤ ਸਾਥ ਦਿੱਤਾ ਮੈਂ ਉਹਨਾਂ ਦਾ ਵੀ ਰਿਣੀ ਵੀ ਹਾਂ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਹਾਂ 11 ਤੋਂ ਬਾਅਦ ਫਿਰ ਮੇਰਾ ਬੇਟਾ ਜਸਪ੍ਰੀਤ ਸਿੰਘ
मेरे नाल अज कीर्तन की सेवा कर रहा। और मैं ये भी दसना चाहता हाँ कि जेड़े संस्कार होंदे हन, जो पिछोकड़ हुंदा है, उसका बहुत साड़ी जिंदगी दे विच अहम रोल हुंदा। मेरे बेटे नूं कुछ भी नहीं सी हुंदा तद, और मैं अचनचेत ही बेटे नूं कहा कि बेटा मैनू हुण होर साथी लभना पैना, क्यों ना होवे कि तू मेरे नाल आ जा। तो एक तो मैं चाहता कि पिता पुरखी जो दात मिली हुई है वो मेरे घर दे विच बरकरार रहे। तो जिन्ना चिर भी तू चाहेगा तू मेरे नाल कीर्तन कर। सो बेटे ने मेरी गल मान ली, आज्ञाकार है बेटा, तो हुण मेरे नाल जथे दे विच शामिल है। तो इस तरह मेरा जो जथा सी उसका मैं तो इंज कहांगा कि अगे अगे विस्तार हो गया। मैं हरजिंदर सिंह, भाई मनिंदर सिंह जी श्रीनगर वाले, भाई हरनाम सिंह जी श्रीनगर वाले, और भाई मुख्तार सिंह जी गुरदासपुर वाले, भाई गगनदीप सिंह जी गंगानगर वाले, तो ये मेरे नाल उन्हां दा प्यार है, मेरे नाल उन्हां दी सांझ है, और राही बगाही कितें ना कितें किसी ना किसी स्टेज पर वो मेरी गल भी करते रहते हैं। सो इंज लगता है कि एक मैं एक छोटा जिहा सीगा, छोटे जिहे दे विचों ये जथियां दे होर जथे बन दे नाल एक काफिला बन गया। सो मैं अपने सारे साथियों का धन्यवाद करता हाँ, और मेरे कोलों इन्ने समय दे विच मैं बहुत सारिया भुलां गलतियां कीतियां होंगियां, वड्डा भी सी जथेदार भी सी, और गलतियां हो जाणियां, ये तो मनुख का सुभाव है, जरूर कीतियां होंगियां। 40 सालां दे विच संगत विच विचरदियां भी बहुत सारिया गलतियां हुई होंगियां, मैं संगतां कोलों भी खिमा मंगदा हाँ। तो इस तरह ये जो 40 साल का समा बीतिया है, पता नहीं लग्या किवें बीत गया, झट ही बीत गया, क्योंकि सारा सुख दा सी। तुसीं संगत ने बड़ा प्यार दिता, बड़ा माण दिता, बहुत सन्मान दिता, तो इस माण सन्मान खुशी के पलों के 40 साल किवें बीत गए इसकी कोई पता नहीं लग्या। मैं कल ही भाई हरनाम सिंह होरां नाल गल कर रहा सी कि तुहानूं पता 40 साल हो गए सानूं कीर्तन करदिआं नूं, तो एकदम कहन लगे हैं 40 साल हो गए, पता ही नहीं लगे यार 40 साल किवें बीत गए, क्योंकि सुख दे पल जल्दी बीत जाते हैं, दुखांत जिहड़े हुंदे हन उह तां बड़े लंबे हो जाते। सो इस तरह का ये 40 साल का समा बीतिया। तो मैं तुहाडे नाल आने वाले समय के गल्लां करदा रहांगा। इस वेले जिहड़े हालात हन उन्हां हालातों की वजह करके आपां सारे अपने अपने घरां दे विच बैठे हुए हाँ, गुरद्वारे बंद हैं, गुरद्वारियां दे विच जो पहला प्रोग्राम होंदे सन वो नहीं हो रहे, मैं तो बिल्कुल ही वेला बैठा हाँ इत्थे। तो मैं सोचा कि मैं आप जी दे नाल सांझ बनाई रखा, तुहानूं मैं विच विच राही बगाहे मैं शब्द सुनाउंदा रहांगा। मेरा एक चैनल है यूट्यूब चैनल, तो मैं उत्थे शब्द पाउंदा रहांगा, तुहानूं फेसबुक ते मैं सुनेहा दिंदा रहांगा कि ये शब्द मैं पाया है, आप जी ने सुनते रहना ता कि मेरी तुहाड़ी सांझ बनी रहे। वक्त का कोई पता नहीं है किस पासे नूं करवट लएगा, इस वेले तां जो हालात हन उन्हां हालातों तो लगता है कि जे साल मैं आप संगत दे सामने नहीं आवांगा, स्टेजां ते कीर्तन नहीं होएगा, फिर भी की हुंदा है ये तां करता पुरख जाणदा है। तो गुरु प्यारे एक मैं होर आप जी दे नाल सांझ पाउणी चाहुंदा हाँ कि मैं ते भाई मनिंदर सिंह होरां ने मिल के असी जो कैसटां रिकॉर्ड कराईआं उस वेले कैसटां सी उन्हां दे राहीं करीबन असी 600 शब्द रिकॉर्ड कीता सी, जो संगतां विच हर एक सिख ने जां मैं इंज कहां कि हर एक कीर्तन सुनने वाले स्रोते ने उन्हां संगतां कैसटां दे राहीं उह शब्द सुने हन। तो मनिंदर सिंह और भाई हरनाम सिंह, भाई गगनदीप सिंह, भाई मुख्तार सिंह होरां ने अलग हो के भी अपनी अपनी शैली विच उन्होंने बहुत सारे शब्द रिकॉर्ड किए। तो
ਮੈਨੂੰ ਇੰਝ ਲੱਗਦਾ ਹੈ 600 ਸ਼ਬਦ ਤਾਂ ਉਹ ਸਨ ਜਿਹੜੇ ਮੈਂ ਅਤੇ ਭਾਈ ਮਨਿੰਦਰ ਸਿੰਘ ਨੇ ਰਿਕਾਰਡ ਕੀਤੇ। ਮਨਿੰਦਰ ਸਿੰਘ ਦੇ ਹਟਣ ਤੋਂ ਬਾਅਦ ਮੈਂ ਹੋਰ ਵੀ ਸ਼ਬਦ ਤਕਰੀਬਨ 150 ਸ਼ਬਦ ਮੈਂ ਹੋਰ ਰਿਕਾਰਡ ਕਰਾਇਆ, ਔਰ ਭਾਈ ਮਨਿੰਦਰ ਸਿੰਘ ਹੋਰਾਂ ਨੇ ਵੀ ਰਿਕਾਰਡ ਕਰਾਏ, ਭਾਈ ਗਗਨਦੀਪ ਸਿੰਘ ਹੋਰਾਂ ਨੇ ਵੀ। ਤੋ ਇੰਝ ਲੱਗਦਾ ਹੈ ਕਿ ਸੰਗਤਾਂ ਕੋਲ ਬਹੁਤ ਵੱਡਾ ਇੱਕ ਖਜ਼ਾਨਾ ਪਹੁੰਚ ਗਿਆ ਹੈ। ਤੋ ਮੈਂ ਰਾਹੇ ਬਕਾਏ ਜਿੰਨਾ ਚਿਰ ਵੀ ਸਵਾਸ ਹਨ, ਜਿੰਨਾ ਚਿਰ ਵੀ ਮੈਂ ਕੀਰਤਨ ਕਰਦਾ ਹਾਂ, ਉਹਨਾਂ ਚਿਰ ਮੈਂ ਤੁਹਾਡੇ ਨਾਲ ਨਵੇਂ ਨਵੇਂ ਸਤਿਗੁਰਾਂ ਦੀ ਬਾਣੀ ਦੇ ਜੋ ਸ਼ਬਦ ਹਨ ਪਹਿਲਾਂ ਨਹੀਂ ਗਾਏ ਗਏ ਮੈਂ ਉਹ ਤੁਹਾਨੂੰ ਸੁਣਾਉਂਦਾ ਰਹਾਂਗਾ। ਤੋ ਆਪ ਜੀ ਨੇ ਯਾਦ ਰੱਖਣਾ, ਮੈਂ ਤੁਹਾਨੂੰ ਦੱਸਦਾ ਰਹਾਂਗਾ ਵੀ ਕਿਹੜਾ ਸ਼ਬਦ ਮੈਂ ਹੁਣ ਤੁਹਾਨੂੰ ਸੁਣਾਉਣਾ ਹੈ। ਮੈਂ ਬੇਟੇ ਜਸਪ੍ਰੀਤ ਨੂੰ ਕਿਹਾ ਕਿ ਇੱਕ ਸ਼ਬਦ ਸੀ ਪਿੱਛੇ ਜੇ ਮੈਂ ਦੱਸਿਆ ਵੀ ਸੀਗਾ ਸੰਗਤ ਵਿੱਚ, ਸੁਨੇਹਾ ਦਿੱਤਾ ਵੀ ਸੀ, ਤੇਰਾ ਆਲਸ ਕਹਾਂ ਗਏਰੀ ਮਹਾਮੋਣੀ ਤੁਧ ਨਾ ਵਿਆਪੇ। ਸੋ ਉਹ ਸ਼ਬਦ ਜਿਹੜਾ ਉਹ ਰਿਕਾਰਡ ਹੈ, ਉਸਨੂੰ ਅਸੀਂ ਥੋੜ੍ਹੇ ਦਿਨਾਂ ਵਿੱਚ ਹੀ ਆਪ ਸੰਗਤ ਤੱਕ ਪਹੁੰਚਾ ਦੇਵਾਂਗੇ। ਤੋ ਮੈਂ ਇਹ ਆਪਣੀ ਜ਼ਿੰਦਗੀ ਦੇ ਜਿਹੜੇ 40 ਸਾਲ ਹਨ ਇਸ ਵਿੱਚ ਬੜੇ ਉਤਰਾਅ ਚੜ੍ਹਾਅ ਆਏ, ਮੈਂ ਤੁਹਾਨੂੰ ਤੁਹਾਡੇ ਨਾਲ ਸਾਂਝ ਪਾਉਂਦਾ ਰਹਾਂਗਾ। ਕਿਉਂਕਿ ਬਹੁਤ ਵਾਰੀ ਜਦੋਂ ਮੈਂ ਘਰਾਂ ਵਿੱਚ ਜਾਂਦਾ ਹਾਂ ਤਾਂ ਮੈਨੂੰ ਪੁੱਛਦੇ ਹਨ ਕਿ ਭਾਈ ਸਾਹਿਬ ਤੁਸੀਂ ਕਿਸ ਤਰ੍ਹਾਂ ਦਾ ਜੀਵਨ ਜੀਉਂਦੇ ਹੋ, ਕਿੱਥੋਂ ਤੁਹਾਡੀ ਜ਼ਿੰਦਗੀ ਸ਼ੁਰੂ ਹੋਈ, ਕਿੱਥੇ ਤੱਕ ਉਤਰਾਅ ਚੜ੍ਹਾਅ ਕਿਹੋ ਜਿਹੇ ਆਏ, ਕਿਹੋ ਜਿਹਾ ਜੀਵਨ ਤੁਸੀਂ ਜੀ ਰਹੇ ਹੋ, ਕਿਹੋ ਜਿਹਾ ਜੀਵਨ ਜੀਵਿਆ, ਤਾਂ ਉਹ ਮੈਂ ਸਾਰੀ ਤੁਹਾਡੇ ਨਾਲ ਮੈਂ ਆਉਂਦੇ ਸਮੇਂ ਦੇ ਵਿੱਚ ਸਾਂਝ ਪਾਉਂਦਾ ਰਹਾਂਗਾ। ਅੱਜ ਬਸ ਮੈਂ ਇੰਨੀ ਗੱਲ ਕਰਾਂਗਾ। ਇਹ ਮੈਂ ਥੋੜ੍ਹਾ ਜਿਹਾ ਜਿਹੜਾ ਵਿਸਥਾਰ ਸੀਗਾ ਉਹ ਤੁਹਾਨੂੰ ਦੱਸਿਆ ਕਿ ਸ਼੍ਰੀਨਗਰ ਤੋਂ ਸਾਡੀ ਕੀਰਤਨ ਦੀ ਜ਼ਿੰਦਗੀ ਸ਼ੁਰੂ ਹੋਈ, ਸ਼੍ਰੀਨਗਰ ਦਾ ਜੋ ਪਿਆਰ ਸੀਗਾ ਉਹ ਅੱਜ ਤੱਕ ਸਾਡੇ ਨਾਲ ਹੈ, ਇਸ ਕਰਕੇ ਸਾਨੂੰ ਸ਼੍ਰੀਨਗਰ ਵਾਲੇ ਆਖਿਆ ਜਾਂਦਾ ਹੈ। ਆਉਣ ਵਾਲੇ ਸਮੇਂ ਵਿੱਚ ਮੈਂ ਦੱਸਾਂਗਾ ਮੈਂ ਕਿੱਥੋਂ ਦਾ ਜੰਮਪਲ ਹਾਂ, ਕਿੱਥੇ ਰਹਿ ਰਿਹਾ ਹਾਂ, ਕਿੱਥੇ ਅਸੀਂ ਇਸ ਵੇਲੇ ਹਾਂ। ਇਸ ਵੇਲੇ ਤਾਂ ਮੈਂ ਅਮਰੀਕਾ ਵਿੱਚ ਬੈਠਾ ਹੋਇਆ ਹਾਂ ਜੀ। ਤੋ ਇਹ ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਦਾ ਰਹਾਂਗਾ ਜੀ। ਬਸ ਅੱਜ ਇੰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ, ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।